वाहेगुरु जी का खालसा, वाहेगुरु जी की फतेह। आ जिहड़े दिन पता है तुहानूं सारिआं नूं भी शहीदी दिन चलदे आ, ते अज आपां भी चले आ गुरु साहब दे मत्था टेकण सरहंद। ते आ जाओ फिर सारे करिए दर्शन गुरु महाराज दे, ते उहनां दे बच्चिआं दे। आ जाओ चलिए सरहंद। टाइम किन्ना होया? टाइम 5:30 हो गए, 4 बजे नहा के, 4:30 नहा के सारे उठ के, ते बस जाणी 6 बजे। असीं हो गए तैयार, कपड़े उपड़े पा के, हुण चले आ। आ जाओ सारे चलिए। चली आ बस बनवाडीपुर, तो असीं इत्थे आए हुए। लो जी, साह संगत हुण अहीं पहुंच गए आ माछीवाड़े गुरद्वारे, ते हुण करदे आ दर्शन, ते फिर गां जाने देते इशनान करन चले। सत श्री अकाल साध संगत जी, हुण असीं पहुँच गए हाँ माछीवाड़े गुरद्वारे, जिथे जी सारा कुछ सरसा नदी ते जदों विछोड़ा पै गया सी, फिर श्री गुरु गोबिंद सिंह जी आ के इत्थे माछीवाड़े चरण कमल भी पै सी, इत्थे आ के पै सीगे, ते टेंड दा सराहना लै गए। मतलब इन्ना कुछ हो के भी सारा परिवार की कुरबानी भी, विछड़ भी गए, तो फिर भी आ के जिन्नी क इस टाइम ठंड है इन्हां दिनां दे विच, आम बंदा देख लो भी इत्थे ठरू ठरू करदा, वह धन दे होणगे भी, मतलब किहड़ी मतलब चीज़ दे जां धन दे बने होणगे भी, आपां मतलब जिन्हां ने इन्ना कुछ गवा के फिर भी आराम दी नींद दे सुत्ते पए सी, ते कह रहे सी तेरा भाणा मिठा लागे भी, मतलब आपां सारी उम्र इन्हां दा देन नहीं दे सकदे, है ना भी। इन्हां दिनां च जिन्ना भी हो सकदा वाहिगुरू का नाम लो, ते इन्हां गुरद्वारिआं च जरूर आ के मत्था टेको। सत संगत जी, ये वह पवित्र खूह आ जिथे गुरु गुरु गोबिंद सिंह जी हूँ महाराज जी हूँ ने अपने चरण कमल पाए से, ये वह खूह की टेंड आ जिथे उन्होंने आ के इशनान किया, फिर उन्होंने इत्थे आ के इशनान करके नितनेम किया, नितनेम करके तो टेंड का सराहना ला के तो सौ गए सी, फिर ये नाल ही 70 गज की दूरी पर गुरुद्वारा चरण कमल साहब भी आ, तो ये वो खूह दियाँ टेंडा आ। तो इतों उन्होंने ना साइड तो पाइप कढ़िया आ बाहरों, पाइप तो आज देख ही सकते हैं, पाइप कढ़ के यदा जोड़ा पानी आ जल आ खूह का जल जोड़ा आ वह टूटिया के राही साह संगत सारी छकती आ, तो कई लोग घरों लैके जाते कई इतने छकते आ, तो बहुत ही आनंद मिलता आ इत आ के नाल ही, जिते जल छकते हैं आप ही गुरु ग्रंथ साहिब जी का प्रकाश किया होया आ, जिते सारी साध संगत मत्था टेकन आउंदी आ, जो भी आप अपने वालों दसवंध कढ़दे आ जां कुछ भी दिंदे आ, चलो गुरद्वारा साहिब दे विच अपनी भी सेवा पैंदी आ, गुरद्वारा हैगा ते असीं इत्थों, ते नाल ही 70 गज की दूरी ते गुरद्वारा चरण कमल साहिब आ, असीं इत्थे भी मत्था टेकिया। साध संगत जी, ये गुरद्वारा गनी खां ते नवी खां आ जिथे कि यह माछीवाड़े दे विच ही आ, इन्हां दीआं इत्थे मसीदां बणियां दोनों भरावां दीआं, ते इन्हां नूं जदों पता लगा कि गुरु साहिबान माछीवाड़े दे जंगलां तों इत्थे आए ने, तां इन्हां ने उन्हां नूं गुरु साहिबान जी नूं सद्दा भेजा सी वी साडे घर वी आओ, ते फिर गुरु जी 2 दिन ते 2 रात इन्हां दे घरे रहे सी। साध संगत जी, ये नदी वह नदी आ जिथे कि गुरु साहिबान का सारा परिवार उस रात नूं बिछड़ गया सी, ये नदी पार करते इन्हां दे बच्चे छोटे साहबजादे माता गुजरी ते सिंह सारे ही इतों बिछड़ के माछीवाड़े दे जंगलों च अलग अलग हो गए।
ਸਾਹ ਸੰਗਤ ਜੀ ਫਿਰ ਅਸੀਂ ਗੁਰਦੁਆਰਾ ਚਮਕੌਰ ਸਾਹਿਬ ਚਲੇ ਗਏ ਜਿੱਥੇ ਜਦੋਂ ਆਨੰਦਪੁਰ ਦਾ ਕਿਲ੍ਹਾ ਛੱਡ ਕੇ ਗੁਰੂ ਸਾਹਿਬਾਨ ਜੀ ਜਦੋਂ ਸਾਰੇ ਪਰਿਵਾਰ ਨਾਲ ਅਤੇ ਸਿੰਘਾਂ ਨਾਲ ਸਰਸਾ ਨਦੀ 'ਤੇ ਵਿਛੜ ਗਏ ਸੀ ਅਤੇ ਇੱਥੇ ਗੁਰੂ ਸਾਹਿਬਾਨ ਜੀ ਨਾਲ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਅਤੇ ਉਹਨਾਂ ਦੇ ਨਾਲ ਪੰਜ ਪਿਆਰੇ ਅਤੇ 40 ਸਿੱਖ ਸਨ ਅਤੇ ਜਿਹੜੇ ਆ ਕੇ ਇਸ ਕੱਚੀ ਗੜੀ ਦੇ ਵਿੱਚ ਆ ਕੇ ਠਹਿਰੇ ਸੀ ਅਤੇ ਬਾਅਦ ਵਿੱਚ ਉਹਨਾਂ ਨੇ ਇੱਥੇ ਜਦੋਂ ਮੁਗਲਾਂ ਨੇ ਉਹਨਾਂ ਦਾ ਪਿੱਛਾ ਕੀਤਾ ਅਤੇ ਫਿਰ ਕੱਚੀ ਗੜੀ ਨੂੰ ਵੀ ਮੁਗਲਾਂ ਸਾਰਿਆਂ ਨੇ ਘੇਰ ਲਿਆ ਸੀ ਅਤੇ ਬਾਅਦ ਵਿੱਚ ਅਸੀਂ ਦੂਸਰੇ ਗੁਰਦੁਆਰੇ 'ਤੇ ਚੱਲ ਗਏ। ਇਸ ਗੁਰਦੁਆਰੇ ਦਾ ਨਾਮ ਹੈਗਾ ਗੁਰਦੁਆਰਾ ਜੀ ਕਤਲਗੜ੍ਹ, ਜਿੱਥੇ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਨਾਲ ਸੀਗੇ ਉਹ ਸ਼ਹੀਦ ਹੋਏ। ਫਿਰ ਉਹਨਾਂ ਦੇ ਪੰਜਾਂ ਪਿਆਰਿਆਂ 'ਚੋਂ 3 ਸਿੰਘ ਇੱਥੇ ਸ਼ਹੀਦ ਹੋਏ ਅਤੇ 40 ਜਿਹੜੇ ਸਿੱਖ ਸਨ ਉਹਨਾਂ ਨਾਲ, ਜਾਂ ਜਿਹਦੇ ਉਹਦੇ ਨਾਲ ਜ਼ਿਆਦਾ ਵੀ ਸਿੱਖ ਹੋ ਸਕਦੇ, ਕਿਉਂਕਿ ਇਹਦੇ ਬਾਰੇ ਸਾਨੂੰ ਹਜੇ ਪੱਕੀ ਨੌਲੇਜ ਨਹੀਂ, ਮਤਲਬ ਪਤਾ ਨਹੀਂ ਗਾ, ਕਿਉਂਕਿ ਅਸੀਂ ਪਹਿਲੀ ਵਾਰੀ ਆਏ ਹਾਂ। ਪਰ ਇੰਨਾ ਜ਼ਰੂਰ ਸਾਨੂੰ ਪਤਾ ਵੀ 5-5 ਸਿੰਘ ਭੇਜ ਕੇ ਉਹਨਾਂ ਨੇ ਇੱਥੇ ਯੁੱਧ ਲੜਿਆ ਅਤੇ ਇਹਨਾਂ ਵਿੱਚੋਂ ਸਾਰੇ ਸਿੰਘਾਂ ਨੇ ਇੱਥੇ, ਕਾਫੀ ਸਿੰਘਾਂ ਨੇ ਸ਼ਹੀਦੀ ਪਾਈ। ਉਹਨਾਂ ਸਿੰਘਾਂ ਦੇ ਨਾਲ ਦੋਨੇ ਵੱਡੇ ਸਾਹਿਬਜ਼ਾਦੇ ਇਸੇ ਹੀ ਗੁਰਦੁਆਰੇ ਦੇ ਇੱਥੇ ਹੀ ਲੜਾਈ ਦੇ ਵਿੱਚ ਸ਼ਹੀਦ ਹੋ ਗਏ ਹਨ ਅਤੇ ਇਸੇ ਕਰਕੇ ਇੱਥੇ ਗੁਰਦੁਆਰਾ ਕਤਲਗੜ੍ਹ, ਸ਼੍ਰੀ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਬਣਿਆ। ਫਿਰ ਅਸੀਂ ਇੱਥੇ ਅੰਦਰ ਪਹਿਲਾਂ ਇਸ਼ਨਾਨ ਉੱਧਰ ਕੀਤਾ ਅਤੇ ਫਿਰ ਅਸੀਂ ਇੱਥੇ ਜਾ ਕੇ ਮੱਥਾ ਟੇਕਿਆ। ਸਾਰੇ ਗੁਰਦੁਆਰੇ ਦੇ ਵਿੱਚ ਪੋਹ ਦੇ ਦਿਨਾਂ ਦੇ ਕਰਕੇ, ਸ਼ਹਾਦਤ ਦੇ ਦਿਨਾਂ ਦੇ ਕਰਕੇ ਬਹੁਤ ਜ਼ਿਆਦਾ ਸੰਗਤ ਦਾ ਰਸ਼ ਪਿਆ ਹੋਇਆ ਸੀ, ਕਿਉਂਕਿ ਇਹ ਇਹੋ ਜਿਹੇ ਦਿਨ ਆ ਜਿਹੜੇ ਸਾਡੇ 7-8 ਰਾਤਾਂ ਅਤੇ 7 ਦਿਨ ਜਿਹੜੇ ਕਿ ਸਾਡੇ ਇਤਿਹਾਸ ਦੇ ਵਿੱਚ ਬਹੁਤ ਹੀ ਸੋਗ ਦੀ ਲਹਿਰ ਹੁੰਦੀ ਆ ਅਤੇ ਦੂਰੋਂ ਦੂਰੋਂ ਸਾਰੀ ਸੰਗਤ ਇੱਥੇ ਮੱਥਾ ਟੇਕਣ ਆਉਂਦੇ ਆ ਅਤੇ ਇੱਥੇ ਵੀ ਬਹੁਤ ਵਧੀਆ ਗੁਰਦੁਆਰਾ ਬਣਾਇਆ ਗਿਆ ਆ ਅਤੇ ਲੋਕਾਂ ਸਾਰੀ ਸੰਗਤ ਨੇ ਆ ਕੇ ਬਹੁਤ ਦਰਸ਼ਨ ਕਰਦੇ ਹਨ ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ ਅਤੇ ਇੱਥੇ ਆਪਣੇ ਇਤਿਹਾਸ ਨੂੰ ਪੂਰੀ ਤਰ੍ਹਾਂ ਮਤਲਬ ਬੰਨ੍ਹ ਕੇ ਰੱਖਿਆ ਹੋਇਆ ਆ ਆਪਣੇ ਗੁਰੂ ਸਾਹਿਬਾਨ ਦੇ ਇਤਿਹਾਸਕ ਜੋ ਵੀ ਇੱਥੇ ਹੋਇਆ ਅਤੇ ਉਹਨੂੰ ਪੂਰੀ ਤਰ੍ਹਾਂ ਬੰਨ੍ਹ ਕੇ ਰੱਖਿਆ, ਕਿਉਂਕਿ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਆ। ਇੱਥੇ ਬਹੁਤ ਸਾਰੇ ਨਗਰ ਕੀਰਤਨ ਹੁੰਦੇ ਆ, ਤੁਸੀਂ ਦੇਖ ਹੀ ਸਕਦੇ ਹਾਂ, ਸਮਾਗਮ ਜਿੱਦਾਂ ਕਰਦੇ ਆ ਵੱਡੇ ਵੱਡੇ ਨਗਰ ਕੀਰਤਨ ਹੁੰਦੇ ਜਿੱਥੇ ਬਹੁਤ ਦੂਰੋਂ ਦੂਰੋਂ ਆਉਂਦੇ ਆ। ਆਹ ਹੁਣ ਅਸੀਂ ਗੁਰਦੁਆਰਾ ਆਏ ਹਾਂ ਮੋਰਿੰਡਾ ਸ਼ਹਿਰ ਦੇ ਵਿੱਚ, ਗੁਰਦੁਆਰਾ ਕੋਤਵਾਲੀ ਸਾਹਿਬ, ਕੋਤਵਾਲੀ ਸਾਹਿਬ ਗੁਰਦੁਆਰਾ ਆ। ਅਸੀਂ ਇਹ ਉੱਪਰ ਜਿੱਦਾਂ ਬਣਿਆ ਹੋਇਆ ਆ, ਥੱਲੇ ਕਿਲ੍ਹੇ ਦੇ ਵਿੱਚ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਜ਼ਰੂਰ। ਅਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਉੱਪਰ ਪ੍ਰਕਾਸ਼ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿੱਥੇ ਦੂਰੋਂ ਦੂਰੋਂ ਸੰਗਤ ਆਣ ਕੇ ਮੱਥਾ ਟੇਕਦੀ ਆ। ਪਹਿਲਾਂ ਇੱਥੇ ਮੱਥਾ ਟੇਕਦੇ ਆ ਸਾਰੇ, ਫਿਰ ਬਾਅਦ ਵਿੱਚ ਆ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਥੱਲੇ ਵੀ ਉੱਥੇ ਪ੍ਰਕਾਸ਼ ਰੱਖਿਆ ਹੋਇਆ ਆ, ਉਹਦੇ ਥੱਲੇ ਜਿੱਦਾਂ ਬਣਿਆ ਹੋਇਆ ਆ, ਉੱਥੇ ਵੀ ਕਾਫੀ ਸੰਗਤ ਦਾ ਤੁਸੀਂ ਦੇਖ ਹੀ ਸਕਦੇ ਆ। ਇਹ ਜ਼ਿਲ੍ਹਾ ਰੋਪੜ ਦੇ ਵਿੱਚ ਆ, ਜਿੱਥੇ ਕਿ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਉਹਨਾਂ ਨੂੰ ਕੈਦ ਕੀਤਾ ਸੀ, ਜੇਲ੍ਹ ਵਿੱਚ ਰੱਖਿਆ ਸੀ। ਹਾਂਜੀ, ਇਹ ਉਹ ਸਥਾਨ ਆ ਜਿੱਥੇ ਸ਼੍ਰੀ ਮਾਤਾ ਗੁਜਰ ਕੌਰ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਅੰਦਰ ਕੋਤਵਾਲੀ ਦੇ ਵਿੱਚ ਬੰਦ ਕੀਤਾ ਹੋਇਆ ਸੀ, ਜਿੱਥੇ ਉਹਨਾਂ ਨੂੰ ਕੈਦ ਕੀਤਾ ਹੋਇਆ ਸੀ ਅੰਦਰ। ਬਹੁਤ ਲੋਕ ਇਸ ਸਥਾਨ ਦਾ ਮੱਥਾ ਟੇਕਣ ਆਉਂਦੇ ਆ ਅਤੇ ਅਸੀਂ ਵੀ ਇੱਥੇ ਜਾ ਕੇ ਮੱਥਾ ਟੇਕਿਆ। ਮੈਂ ਇੱਕ ਗੱਲ ਅਤੇ ਬਹੁਤ ਹੈਰਾਨ ਆ ਵੀ ਇੰਨੀ ਛੋਟੀ ਉਮਰ ਵਿੱਚ ਸਾਡੇ ਸਾਹਿਬਜ਼ਾਦੇ ਨੇ ਕਿੱਡੀ ਵੱਡੀ ਕੁਰਬਾਨੀ ਦਿੱਤੀ, ਵੀ ਮਤਲਬ ਇੰਨੇ ਕੁ ਉਮਰ ਦੇ ਵਿੱਚ ਕਿਸੇ ਵੀ ਨਿਆਣੇ ਨੂੰ ਆਪਣੀ ਸੋਝ ਨਹੀਂ ਹੁੰਦੀ, ਵੀ ਮਤਲਬ ਉਹਨਾਂ ਨੇ ਆਪਣੇ ਧਰਮ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ। ਮੁਗਲ ਸਰਕਾਰ ਨੇ ਬੜੇ ਉਹਨਾਂ ਨੂੰ ਲਾਲਚ ਦਿੱਤੇ, ਬੜੇ ਤਸੀਹੇ ਦਿੱਤੇ, ਪਰ ਉਹਨਾਂ ਨੇ ਕਿਸੇ ਦੀ ਸੁਣੀ ਨਹੀਂ, ਆਪਣੇ ਮਤਲਬ ਧਰਮ ਨਾਲ ਜੁੜੇ ਰਹੇ ਅਤੇ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਵੀ ਬੋਲ ਲਈਆਂ, ਪਰ ਕਿਸੇ ਦੇ ਮਤਲਬ ਮੂਹਰੇ ਸਿਰ ਨਹੀਂ ਚੁਕਾਇਆ। ਇਹ ਧਰਮ ਸਾਡਾ ਜਿਹੜਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸਾਡੇ ਸਾਰੇ ਸਿੱਖ ਇਤਿਹਾਸ ਵਿੱਚ ਬਹੁਤ ਹੀ ਜ਼ਿਆਦਾ ਕੁਰਬਾਨੀ ਆ।
सब तो वड्डी कुरबानी इन्हां दी है गुरु गोबिंद सिंह जी, ता ही तो गुरु गोबिंद सिंह जी उन्हां नूं सरबंस दानी कहिंदे आ।